साबका मंत्री साधु सिंह धर्मसोत की अज मोहाली कोर्ट च पेशी। विजिलेंस ने कल आमदन तो वध जायदाद के मामले च कीता सी गिरफ्तार, पहला जंगलात घोटाले च भी जा चुके ने जेल। कौमी इंसाफ मोर्चे का संघर्ष जारी, अज फिर मोहाली तो चंडीगढ़ च सीएम रिहायश वल वधेगा 31 लोगों का जत्था। बंदी सिखां की रिहाई ते बेअदबी मामले च इंसाफ की मांग। बैबल कलां गोलीकांड मामले दे विच स्टेटस रिपोर्ट दाखिल, हाईकोर्ट के हुक्मां तो बाद एसआईटी ने फरीदकोट अदालत सौंपी सीलबंद रिपोर्ट। नैशनल हाईवे ते इंसाफ मोर्चे का प्रदर्शन भी लगातार जारी। आज लगातार दूसरे दिन उद्योगपतियों नाल मुलाकात करेंगे मुख्यमंत्री भगवंत मान। सत श्री अकाल, मैं अर्शदीप संधू, न्यूज 18 पंजाब देख रहे दर्शकों का स्वागत है। तो शुरुआत करते हैं साबका मंत्री साधु सिंह धर्मसोत तो, जो फिर तो सलाखों के पिछे ने। अज अदालत पेश किया जाएगा, मोहाली अदालत साधु सिंह धर्मसोत को पेश किया जाएगा तो विजिलेंस रिमांड हासिल करने की कोशिश करेगा। साधु सिंह धर्मसोत को फिर तो गिरफ्तार किया गया, आमदन तो वध जायदाद का यह मामला है। कल गिरफ्तारी हुई है, कल भी देर रात तक उन्होंने पुछगिछ की गई है। विजिलेंस दफ्तर रात भर पुछगिछ हुई है। आम आदमी पार्टी की सरकार बनने तो बाद दूसरी बार साधु सिंह धर्मसोत की गिरफ्तारी हो चुकी है। पहला जंगलात विभाग के मामले च गिरफ्तारी हुई सी, कथित जंगलात घोटाले मामले दे विच इस वेले साधु सिंह धर्मसोत जमानत से बाहर सी, लेकिन हुण दूसरी बार उन्होंने गिरफ्तार किया गया है। तो हुण आमदन तो वध जायदाद के मामले की जांच हो रही है। कल भी रात भर उन्होंने पुछगिछ की गई, तो अज मोहाली अदालत च पेश किया जाएगा। मोहाली अदालत च पेश करके विजिलेंस रिमांड हासिल करने की कोशिश करेगी। पूरा मामला की है, आमदन तो वध जायदाद का यह पूरा केस है। 1 मार्च 2016 तो 31 मार्च 2022 तक की पड़ताल की जा रही है। आमदन को लेकर परिवार की आमदन तो ज्यादा खर्चा है, जिनी परिवार की आमदन कागजी तौर पर दिखाई गई है उस तो ज्यादा खर्चा है। तो वह जोड़ा गैप है उसनों खंगालिया जा रहा है। इल्जाम ने आमदन तो वध जायदाद दे ते उसे मामले दे विच साधु सिंह धर्मसोत को मुड़ तो गिरफ्तार किया गया। स्रोतों तो तकरीबन 270% वध जायदाद का यह पूरा मामला है। साधु सिंह धर्मसोत को एक बार फिर तो गिरफ्तार किया गया है। विजिलेंस दफ्तर दे विच रात भर पुछगिछ हुई है, आज मोहाली अदालत पेश किया जाएगा तो विजिलेंस रिमांड हासिल करने की कोशिश करेगी। तो मेरे सहयोगी इस वेले मनोज राठी विजिलेंस दफ्तर तो लाइव जुड़े हुए हैं। मनोज, की कुछ तुहाडे कोल पूरी जानकारी? विजिलेंस दे वल्लों एक होर मामले च हुण गिरफ्तार किया गया साधु सिंह धर्मसोत नूं, जिसका वेरवा असीं दे रहे सी कि आमदन किन्नी दिखाई गई है, खर्चा किन्ना है परिवार का, उसनूं लैके जांच हो रही है। तो अज अदालत भी पेश किया जाना है, कदों अदालत पेश किया जाएगा? दूसरा, हुण तक की कुछ सवाल जवाब हुए ने? देखो अजदीप, जिदा तुसीं भी जिक्र किया कि एक बार फिर साबका मंत्री धर्मसोत विवादां च ने। हुण इस बार आमदन तो वध मामले च उन्हां दे खिलाफ मामला दर्ज होया, एक नवा मामला दर्ज किया विजिलेंस वल्लों FIR नंबर 4, जिहदे तहत उन्हां दी जिहड़ी गिरफ्तारी है वह कल हुई है। विजिलेंस दफ्तर के बाहर बिल्कुल खड़े हैं थोड़ी देर तक, हुण तक की जिहड़ी असीं गल कर लईए, क्योंकि हुण डॉक्यूमेंटेशन चल रही है, जिहड़ा भी प्रोसैस हुंदा है कोर्ट तो पेश करन तो पहला जिहड़ा प्रोसैस हुंदा, जिहड़े डॉक्यूमेंटेशन हुंदी है वह सारी तैयार की जा रही है। हुणे हुणे जिहड़े डायरैक्टर ने वरिंदर कुमार विजिलेंस दे जिहड़े हैड ने वह इत्थे पहुंचे ने, क्योंकि कल इन्हां दी गिरफ्तारी हुई है। हुण पुछगिछ दा जिहड़ा दौर है वह जिहड़ा हैगा वह शुरू होएगा, क्योंकि हुण कोर्ट च पेश करके रिमांड जिहड़ा लिता जाएगा। रिमांड दौरान कई चीज़ों का खुलासा जिहड़ा वह कर सकती है विजिलेंस, क्योंकि इहदे विच बहुत सारी चीज़ा निकल कर सामने आई हैं। जिदा विजिलेंस ने जानकारी दी है कि 2000 मार्च 2016 तो लैके
2022 मार्च तक का जिहड़ा भी उन्हां दी जिहड़ी अर्निंग हैगी है करीब 270% वध जिहड़ी हैगी उहदी इनकम जिहड़ी है उह शो होई है। इस तों इलावा उन्हां दी प्रॉपर्टी नूं लै के उन्हां दे अकाउंट्स नूं लै के उन्हां दी जिहड़ी होर किथे-किथे उन्हां दी जिहड़ी हैगे रिजॉर्ट्स ने या फिर उन्हां दे फार्म हाउस ने, इस सारी चीज़ां दा वेरवा जिहड़ा हैगा विजिलेंस वल्लों लिता गया। एक स्पैशल इहदे विच टीम जिहड़ी हैगी बनाई गई सी क्योंकि पुलिस नूं विजिलेंस दी जिहड़ी टीम है उन्हें कई चीज़ां दा इहदे विच इनकुआइरी कीती, कई चीज़ां दी इन्वेस्टिगेशन हुई है। तां कह सकदे हां कि प्रिवेंशन ऑफ करप्शन एक्ट 13(1)(b)(13)(2) के तहत यह मामला दर्ज होया जिदे विच हुण विजिलेंस जिहड़ी है वह लगातार इन्वेस्टिगेशन कर रही है। तुहानूं दस दईए कि इस तों पहलां थोड़ा जिहा सा असी बैकग्राउंड ते जाइए, अशदीप के जंगलात घोटाले च जद इन्हां दी गिरफ्तारी हुई सी उस टाइम भी बहुत बड़े इल्जाम असी कह सकते इन्हां ते लगे सीगे, जंगलात घोटाले के नाल नाल ट्रांसफरां नूं लैके NOC नूं लैके बूटे दे एक एक बूटे का पर बूटा 500 रुपए वड्डे इल्जाम लगे सी कह सकते हैं। तो उस तों बाद इन्हां दी हालांकि गिरफ्तारी होने तों बाद हाईकोर्ट तों इन्हां दी जमानत हुई सी, लेकिन उसी वेले विजिलेंस ने आमदन तो वध दा जिहड़ा इह पूरी इंक्वायरी जिहड़ी है उह शुरू कर दित्ती गई सी कि आखिर इन्नी इनकम जिहड़ी है उह कित्थों आई है, इन्नी इनकम जिहड़ी हैगी उहनां दा अर्निंग सोर्स की है, कित्थे किहड़े-किहड़े उहनां दे कम है, इह सारी चीज़ां दा जिहड़ा हैगा इन्वेस्टिगेशन कीती। एक एक पॉइंट ते विजिलेंस वल्लों काम कीता गया, एक एक पॉइंट ते चाहे उहनां दे रिजॉर्ट की गल होवे, चाहे उहनां दे फार्म हाउस की गल होवे, चाहे उहनां दे अकाउंट्स की गल होवे, चाहे उहनां दी जिहड़ी प्रॉपर्टी उहनां ने उस टाइम उस जिहड़ा ड्यूरेशन जिहड़ा पीरियड है उहदे विच बनाई गई है। तां कह सकदे कि कई चीजा का जिहड़ा हैगा विजिलेंस वल्लों एक एक पॉइंट से काम किया गया क्योंकि विजिलेंस जब अशदीप काम करती है तो सारी चीजा नूं लैके इन्वेस्टिगेट की जाती है, छोटे तो छोटा पॉइंट होवे, वड्डे तो वड्डा पॉइंट होवे, प्रॉपर्टी होवे, अकाउंट्स होवे, किहड़े-किहड़े अकाउंट्स जिहड़े उहनां दे हैगे पंजाब च, किन्ने अकाउंट्स ने, होर इह बहुत चीज़ां दा बहुत सारी चीज़ां जिहड़ी है विजिलेंस नूं मिली सी, जिस तों बाद एक नवीं FIR इहदे विच दर्ज कीती गई ते उहनां नूं जिहड़ा हैगा गिरफ्तार कीता, कल उहनां नूं गिरफ्तार कीता। ते हुण रही हुण कोर्ट च पेश करना, कह सकदे हां कि डॉक्यूमेंटेशन चल रही है कि आफ्टर 11 बजे तो करीब जिहड़ा हैगा उहनां नूं पेश कीता जाएगा, पहलां मेडिकल कराने तों बाद पेश कीता जाएगा ते विजिलेंस रिमांड भी मंगेगी, रिमांड लै के फिर पुछगिछ होएगी कि उन्हां दा जिहड़ा अर्निंग सोर्सिज हैगे ਉਹ ਕਿਹੜੇ-ਕਿਹੜੇ ਨੇ, ਅਰਨਿੰਗ ਸੋਰਸ ਕੀ ਰਹੇ, ਜਿਹੜਾ ਉਹਨਾਂ ਦਾ ਟੈਨਿਊਰ ਸੀਗਾ ਜਦੋਂ ਪਾਵਰ ਸੀਗੇ ਤਾਂ ਉਹਨਾਂ ਨੇ ਕਿਸ ਤਰ੍ਹਾਂ ਦੀ ਚੀਜ਼, ਹਾਲਾਂਕਿ ਕਈ ਇਲਜ਼ਾਮ ਜਿਹੜੇ ਹੈਗੇ ਪਹਿਲਾਂ ਜਿੱਦਾਂ ਅਸੀਂ ਜ਼ਿਕਰ ਕੀਤਾ ਕਿ ਲੱਗੇ ਨੇ, ਲੇਕਿਨ ਕਹਿ ਸਕਦੇ ਕਿ ਵਿਜੀਲੈਂਸ 'ਚ ਹੋਰ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਜਿਹੜਾ ਖੁਲਾਸਾ ਹੈ ਉਹ ਹੋ ਸਕਦਾ ਹੈ। ਇਸ ਕਰਕੇ ਹੁਣ ਵਿਜੀਲੈਂਸ ਦੇ ਜਿਹੜੇ ਸੀਨੀਅਰ ਆਫਿਸਰ ਉਹ ਵੀ ਪਹੁੰਚ ਚੁੱਕੇ ਨੇ ਦਫ਼ਤਰ, ਵਿਜੀਲੈਂਸ ਭਵਨ ਪਹੁੰਚ ਚੁੱਕੇ ਨੇ ਤੇ ਹੁਣ ਜਿਹੜੀ ਵੀ ਪ੍ਰੋਸੈਸ ਹੁੰਦਾ ਡਾਕੂਮੈਂਟੇਸ਼ਨ ਹੁੰਦੀ ਉਹ ਕਰਕੇ ਉਹਨਾਂ ਨੂੰ ਕੋਰਟ 'ਚ ਮੋਹਾਲੀ ਕੋਰਟ 'ਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਜਿਹੜੀ ਹੈ ਉਹ ਅਸ਼ਦੀਪ ਸ਼ੁਰੂ ਹੋਏਗੀ। ਤਾਂ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਧਰਮਸੋਧ ਦੀ ਜਿਹੜੀ ਮੁਸ਼ਕਿਲਾਂ ਹੈ ਉਹ ਜ਼ਰੂਰ ਵੱਧ ਚੁੱਕੀ ਹੈ, ਵਿਵਾਦਾਂ 'ਚ ਲਗਾਤਾਰ ਰਹੇ ਨੇ, ਜੰਗਲਾਤ ਘੁਟਾਲੇ 'ਚ ਵੀ ਵਿਵਾਦਾਂ 'ਚ ਰਹੇ ਹੈ, ਸਕਾਲਰਸ਼ਿਪ ਘੁਟਾਲੇ 'ਚ ਵੀ ਵਿਵਾਦਾਂ 'ਚ ਰਹੇ ਹੈ। ਤਾਂ ਕਹਿ ਸਕਦੇ ਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਵਿਜੀਲੈਂਸ ਕੰਮ ਕਰ ਰਹੀ ਹੈ। ਅਸ਼ਦੀਪ ਜੀ ਜੀ ਫਿਲਹਾਲ ਦੇ ਲਈ ਸ਼ੁਕਰੀਆ ਮਨੋਜ ਪੂਰੀ ਜਾਣਕਾਰੀ ਦੇ ਲਈ। ਤਾਂ ਹੁਣ ਤੋਂ ਥੋੜ੍ਹੀ ਦੇਰ ਦੇ ਬਾਅਦ ਸਾਧੂ ਸਿੰਘ ਧਰਮਸੋਤ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਵਿਜੀਲੈਂਸ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। ਅਸੀਂ ਗ੍ਰਾਫਿਕਸ ਦੇ ਜ਼ਰੀਏ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੂਰਾ ਮਾਮਲਾ ਕੀ ਹੈ। ਸਰੋਤਾਂ ਤੋਂ ਵੱਧ ਆਮਦਨ ਦਾ ਮਾਮਲਾ ਹੈ, 270% ਤਕਰੀਬਨ ਸਰੋਤਾਂ ਤੋਂ ਵੱਧ ਆਮਦਨ ਦਾ ਇਹ ਪੂਰਾ ਮਾਮਲਾ ਹੈ। ਪਰਿਵਾਰ ਦੀ ਆਮਦਨ 202.37 ਕਰੋੜ ਹੈ, ਲੇਕਿਨ ਜੋ ਪਰਿਵਾਰ ਦਾ ਖਰਚਾ ਹੈ ਜੋ ਇਸ ਸਮੇਂ ਦੇ ਦੌਰਾਨ ਜਿਸ ਸਮੇਂ ਦੀ ਜਾਂਚ ਕੀਤੀ ਜਾ ਰਹੀ ਹੈ, ਖਰਚਾ 8.76 ਕਰੋੜ ਹੈ। 270% ਵੱਧ ਖਰਚਾ ਜਿਹੜਾ ਉਹ ਕਹਿ ਸਕਦੇ ਹਾਂ ਆਮਦਨ ਦੀ ਜੇ ਗੱਲ ਕਰੀਏ ਤਾਂ ਇਹ ਪੂਰਾ ਮਾਮਲਾ ਹੈ ਜਿਸਦੀ ਜਾਂਚ ਚੱਲ ਰਹੀ ਹੈ। ਜਿਸ ਮਾਮਲੇ ਦੇ ਵਿੱਚ ਸਾਧੂ ਸਿੰਘ ਧਰਮਸੋਤ ਨੂੰ ਇੱਕ ਵਾਰ ਫਿਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਥੋੜ੍ਹੀ ਜਿਹੀ ਦੇਰ ਦੇ ਵਿੱਚ ਮੋਹਾਲੀ ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਵਿਜੀਲੈਂਸ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। ਇੰਡੀਗੋ ਏਅਰਲਾਈਨਸ ਦੇ ਇੱਕ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਹੈ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। 5,000 ਫੁੱਟ ਦੀ ਉਚਾਈ ਤੇ ਇੱਕ ਇੰਜਨ ਜਹਾਜ਼ ਦਾ ਬੰਦ ਹੋ ਗਿਆ, ਉਡਾਨ ਭਰੀ ਸੀ ਜਹਾਜ਼ ਨੇ, ਲੇਕਿਨ 4 ਮਿੰਟ ਬਾਅਦ ਇੱਕ ਇੰਜਨ ਫੇਲ ਹੋ ਗਿਆ, ਜਿਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਹੈ। ਉਡਾਨ ਭਰਨ ਤੋਂ 16 ਮਿੰਟ ਦੇ ਅੰਦਰ ਹੀ ਲੈਂਡਿੰਗ ਕਰਵਾ ਲਈ ਗਈ ਹੈ, ਜਹਾਜ਼ ਨੂੰ ਸੁਰੱਖਿਅਤ ਲੈਂਡ ਕਰਵਾਇਆ ਗਿਆ। ਅੰਮ੍ਰਿਤਸਰ ਤੋਂ ਕੋਲਕਾਤਾ ਜਾ ਰਹੀ ਸੀ ਇਹ ਫਲਾਈਟ,
उड़ान भरी सी लेकिन चार मिनट के बाद ही एक इंजन जो बंद हो गया, जिस तो बाद इस जहाज की एमरजेंसी लैंडिंग करवानी पई है। इस फ्लाइट च 122 यात्री ते 6 क्रू मैंबर मौजूद सी, जिन्होंने हुण बदलवी फ्लाइट के राही लिजाया जा रहा है। इंडिगो एयरलाइंस के जहाज की एमरजेंसी लैंडिंग करवानी पई है। अमृतसर के राजस्थान सिंह अंतरराष्ट्रीय हवाई अड्डे से बीती रात इस जहाज की एमरजेंसी लैंडिंग करवाई गई है। 5000 फुट की उचाई से जाके एक इंजन जहाज का बंद हो गया, जिस तो बाद इसकी एमरजेंसी लैंडिंग करवानी गई है। जहाज नूं सुरक्षित उतारिया गया। 122 यात्री ते 6 क्रू मैंबर इस जहाज दे विच मौजूद सी, सारे सुरक्षित ने। बदलवी फ्लाइट दे राही उन्हां नूं ले जाया गया। राजीव शर्मा मेरे सहयोगी जुड़े ने। राजीव, की कुछ तुहाडे कोल पूरी जानकारी इस मामले ते? बिल्कुल अर्शदीप, कल पूरा रात का यह मामला है और असं कह सकते हैं कि बड़ी एक खुशकिस्मती वाली गल रही है कि कोई वड्डा हादसा नहीं होया और बड़ी सूझबूझ के नाल इस जिहड़ी उड़ान नूं उसे वेले ही तुरंत जो इसकी एमरजेंसी लैंडिंग की गई। पर जेकर जिस तरीके दे नाल हवा दे विच इह 5000 फुट की उचाई से दसया जा रहा कि उस वेले यह फ्लाइट थी और जेकर इतों उड़ान भर लेंदी है फ्लाइट तो फिर कोई वड्डा हादसा हो सकता सी। पर फिलहाल किसी तरह के कोई जो हताहत या किसी नूं किसी तरह का कोई जिहड़ी नुकसान होने की खबर नहीं है। पर एक वड्डा हादसा असीं कह सकते कि अमृतसर के अंतरराष्ट्रीय हवाई अड्डे से हुण जी जी। शुक्रिया राजीव पूरी जानकारी दे लई। बिल्कुल सुरक्षित सारे यात्रियों नूं उतारिया गया है। इस जहाज की एमरजेंसी लैंडिंग करवाई गई है। 122 यात्री सी, 6 क्रू मैंबर सी, जिन्हां नूं बदलवी फ्लाइट के जरिए ले जाया जा रहा है। 5000 दी फुट की उचाई के उत्ते जहाज पहुंचे है, जिसका एक इंजन बंद हो गया तो एमरजेंसी लैंडिंग करवानी पई है। उधर तरन तारण दे विच फिर तो पाकिस्तानी ड्रोन नजर आया है। भारतीय सरहद दे विच पाकिस्तानी ड्रोन दाखिल होया ते बीएसएफ दी फायरिंग तो बाद ए ड्रोन वापस परते है। पीकीवेंड दे विच बाबा पीर पोस्ट दे वल ए ड्रोन दाखिल होया। बीएसएफ दे जवानां दे वल्लों फायरिंग की गई है, जिस तों बाद ए ड्रोन वापस परते है। लगातार सरहद दे उत्ते ए गतिविधियां वध रहियां ने। पिछले समय दे विच नशा तस्करी की जा रही है, हथियारां दी तस्करी की जा रही है। लगातार बीएसएफ इन्हां कोशिशां नूं, इन्हां साजिशां नूं नाकाम भी बना रही है। तरन तारण इलाके दीआं तस्वीरां ने जिथे फिर तों ड्रोन नजर आया भारतीय सरहद दे विच दाखल होया। बीएसएफ दे जवानां दे वल्लों फायरिंग की गई, जिस तों बाद ड्रोन वापस परत गया। सिद्धार्थ अरोड़ा मेरे सहयोगी जुड़े ने। सिद्धार्थ, की कुछ तुहाडे कोल पूरी जानकारी? ड्रोन ते फायरिंग की गई है, वापस भी परत गया, लेकिन कुछ कोई सर्च ऑपरेशन दे विच कुछ सामने आया है? फिलहाल जो गल की जाए तो पाकिस्तान जी है नलपाक हरकत जो बाज नहीं आ रहा लगातार और ड्रोन की मूवमेंट जी है नजर आती रही है। तो इस तरीके दे नाल ही देर रात भी जी है बीएसएफ की पिखीविंड सैक्टर में तैनात जी बीएसएफ की 71 बटालीयन है उन्होंने उत्थे जी है पाकिस्तान पासों ड्रोन की हरकत दिसी, जिस तों बाद बीएसएफ के जवानों ने उत्थे तुरंत फायरिंग करदिया होया जो ड्रोन है वापस मोड़ दिता। लेकिन फिलहाल जी आस पास के खेत ने उत्थे जड़े ने बाबा पीर की एक दरगाह और उत्थे आस पास दस रहे कि खेत ने उत्थे जी है सर्च ऑपरेशन जो लगातार उत्थे चल रहा है। जी जी जी, शुक्रिया सिद्धार्थ पूरी जानकारी दे लई। तां सर्च ऑपरेशन अजे भी जारी है। फिलहाल ड्रोन ते फायरिंग की गई ते ड्रोन वापस परत गया, लेकिन इलाके च सर्च ऑपरेशन अजे भी जारी है कि कोई नशा सप्लाई किया जा रहा सी इस दे नाल या कोई हथियार सप्लाई किए जा रहे सी तां उस नूं लैके सर्च ऑपरेशन अजे भी जारी है। उधर पाकिस्तान दे विच दो सिख भरावां दे केसां दी बेअदबी दा मामला सामने आया। पाकिस्तान दे जिला ननकाणा साहिब दे विच घटना वापरी है। एसजीपीसी ने इस घटना दी निंदा कीती है। पाकिस्तानी सरकार नूं मामले नूं गंभीरता नाल लैण दी मंग कीती जा रही है ते दोषियां दे खिलाफ तुरंत कार्रवाई दी मंग कीती गई है। इह वी कहा कि भारत पाकिस्तान सरकार दे नाल गल करके उत्थे सिखां दी सुरक्षा नूं यकीनी बनावे। एसजीपीसी दा कहना है। एसजीपीसी प्रधान हरजिंदर सिंह धामी ने कहा कि पाकिस्तान च पहलां भी सिखां ते हमले हो रहे ने लेकिन पुलिस कोई कार्रवाई नहीं कर रही है। तस्वीरां ने जो सांझियां कीतियां गईयां ने जिथे दो सिख भरावां दे केसां दी बेअदबी कीती गई है। तस्वीरां सांझियां कीतियां गईयां ने एसजीपीसी दे वल्लों ते कहा है कि पाकिस्तान च अजिहियां जो घटनावां हो रही ने पुलिस कोई कार्रवाई नहीं कर रही। भारत सरकार पाकिस्तान सरकार तो मंग करे कि सिखां दी सुरक्षा उत्थे यकीनी बनाई जाए। एसजीपीसी ने एक फेसबुक पोस्ट भी पाई है
ਤੇ ਲਿਖਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪਾਕਿਸਤਾਨ ਦੇ ਜ਼ਿਲ੍ਹਾ ਨਨਕਾਣਾ ਸਾਹਿਬ 'ਚ ਦੋ ਸਿੱਖ ਭਰਾਵਾਂ ਦੇ ਕੇਸਾਂ ਦੀ ਬੇਅਦਬੀ ਕਰਨ ਦੀ ਸਖ਼ਤ ਨਿੰਦਾ ਕੀਤੀ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਪਾਕਿਸਤਾਨ ਵਿੱਚ ਪਿਛਲੇ ਸਮੇਂ ਦੌਰਾਨ ਕਈ ਵਾਰ ਸਿੱਖਾਂ 'ਤੇ ਹਮਲੇ ਹੋ ਚੁੱਕੇ ਨੇ ਪਰ ਪੁਲਿਸ ਵੱਲੋਂ ਦੋਸ਼ੀਆਂ ਦੇ ਖਿਲਾਫ਼ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਉਹਨਾਂ ਨੇ ਕਿਹਾ ਕਿ ਤਾਜ਼ਾ ਮਾਮਲੇ 'ਚ ਵੀ ਪੁਲਿਸ ਦੇ ਵੱਲੋਂ ਕਿਸੇ ਵੀ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਸਗੋਂ ਸਿੱਖਾਂ 'ਤੇ ਦਬਾਅ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਪਾਕਿਸਤਾਨ ਸਰਕਾਰ ਤੋਂ ਮੰਗ ਕੀਤੀ ਹੈ ਕਿ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਦੋਸ਼ੀਆਂ ਦੇ ਖਿਲਾਫ਼ ਤੁਰੰਤ ਕਾਰਵਾਈ ਕੀਤੀ ਜਾਵੇ। ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕੂਟਨੀਤਿਕ ਪੱਧਰ 'ਤੇ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਸਿੱਖਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵੇ। ਤਾਂ SGPC ਦੇ ਵੱਲੋਂ ਇਹ ਮੰਗ ਕੀਤੀ ਗਈ ਹੈ, ਭਾਰਤ ਸਰਕਾਰ ਤੋਂ ਵੀ ਮੰਗ ਕੀਤੀ ਗਈ ਹੈ ਅਤੇ ਪਾਕਿਸਤਾਨੀ ਸਰਕਾਰ ਤੋਂ ਵੀ ਮੰਗ ਕੀਤੀ ਗਈ ਹੈ। ਗੁਰਚਰਨ ਗਰੇਵਾਲ ਸਾਡੇ ਨਾਲ ਫੋਨ ਲਾਈਨ 'ਤੇ ਜੁੜ ਚੁੱਕੇ ਨੇ, SGPC ਦੇ ਜਨਰਲ ਸਕੱਤਰ ਨੇ। ਗਰੇਵਾਲ ਜੀ, ਸਵਾਗਤ ਹੈ ਨਿਊਜ਼ 18 ਪੰਜਾਬ 'ਤੇ। ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਜੋ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਸਾਹਮਣੇ ਆਈਆਂ ਨੇ। ਇਸ ਘਟਨਾ ਨੂੰ ਲੈ ਕੇ SGPC ਕੀ ਰੁੱਖ ਅਪਣਾ ਰਹੀ ਹੈ ਜਾਂ ਭਾਰਤ ਸਰਕਾਰ ਨੂੰ, ਤੁਸੀਂ ਫੇਸਬੁੱਕ ਪੋਸਟ ਦੇ ਜ਼ਰੀਏ ਵੀ ਲਿਖਿਆ ਹੈ, ਲੇਕਿਨ ਕੀ ਕੁਝ ਮੰਗ ਹੈ ਅਤੇ ਕੀ ਕੁਝ SGPC ਇਸ ਨੂੰ ਲੈ ਕੇ ਕਰ ਰਹੀ ਹੈ? ਜਾਣਕਾਰੀ ਜਿਹੜੇ ਪਾਕਿਸਤਾਨ ਚ ਬੈਠੇ ਨੇ ਸਿੱਖਾਂ ਨਾਲ ਇਹ ਗੱਲ ਵਾਪਰੀ ਆ, ਉਹਦੇ ਬਾਰੇ ਪੂਰੀ ਨੌਲੇਜ ਲੈਣ ਵਾਸਤੇ ਪ੍ਰਧਾਨ ਜੀ ਨੇ ਹੁਕਮ ਲਾਇਆ ਸੀ। ਸੋ ਇਹ ਗੱਲ ਠੀਕ ਆ ਕਿ ਜਿਹੜਾ ਇਹ ਦੂਸਰੇ ਦੇਸ਼ ਦਾ ਮਸਲਾ ਹੈ, ਅਸੀਂ ਭਾਰਤ ਸਰਕਾਰ ਦੇ ਦੁਆਰਾ ਵੀ ਇਹ ਗੱਲ ਦੇ ਵਾਸਤੇ ਕਿਹਾ ਵਾ, ਪਰ ਸਾਡਾ ਆਪਣਾ ਵੀ ਜਿਹੜਾ, ਕਿਉਂਕਿ ਜਦੋਂ ਜਥੇ ਜਾਂਦੇ ਆ ਜਾਂ ਧਾਰਮਿਕ ਸਥਾਨਾਂ ਦੇ ਪ੍ਰੋਗਰਾਮ ਹੁੰਦੇ ਨੇ, ਉਹਦੇ ਨਾਲ ਸ਼੍ਰੋਮਣੀ ਕਮੇਟੀ ਦਾ ਸਿੱਧਾ ਰਾਬਤਾ ਵੀ ਆ। ਅਸੀਂ ਦੋਨਾਂ ਮਾਧਿਅਮ ਰਾਹੀਂ ਇਸ ਗੱਲ ਦਾ ਮੁੱਦਾ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਅਫਸੋਸਨਾਕ ਗੱਲ ਆ ਕਿ ਪਾਕਿਸਤਾਨ ਦਾ ਸਿੱਖਾਂ ਦੇ ਨਾਲ ਕਾਫੀ ਨੇੜ ਦਾ ਰਿਸ਼ਤਾ ਵਾ, ਜਦੋਂ ਕਿ ਸਾਡੇ ਧਾਰਮਿਕ ਸਥਾਨ ਉੱਥੇ ਨੇ, ਸਾਡੀ ਆਪਸੀ ਆਉਣ ਜਾਣ ਦੀ ਸਾਂਝ ਬਹੁਤ ਵੱਡੀ ਆ। ਵਿਦੇਸ਼ ਚੋਂ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਜਿਹੜੇ ਆ ਉਹ ਧਾਰਮਿਕ ਸਥਾਨਾਂ ਦੀ ਯਾਤਰਾ, ਨਨਕਾਣਾ ਸਾਹਿਬ, ਪੰਜਾ ਸਾਹਿਬ ਕਰਨ ਆਉਂਦੇ ਆ, ਤੇ ਉੱਥੇ ਜੇ ਇਹੋ ਜਿਹੀ ਚੀਜ਼ ਵਾਪਰਦੀ ਆ ਤੇ ਇਹ ਬਹੁਤ ਮਾੜੀ ਗੱਲ ਆ, ਸਿੱਖਾਂ ਵਾਸਤੇ ਬੜੀ ਇੱਕ ਮੰਦਭਾਗੀ ਖ਼ਬਰ ਆ, ਤੇ ਮੈਂ ਸਮਝਦਾ ਪਾਕਿਸਤਾਨ ਵਾਸਤੇ ਵੀ ਮਾੜੀ ਆ। ਜੀ ਗਰੇਵਾਲ ਜੀ, ਜਿਵੇਂ ਤੁਸੀਂ ਕਿਹਾ ਕਿ SGPC ਦਾ ਇੱਕ ਆਪਣਾ ਰਾਬਤਾ ਵੀ ਹੈ, ਤਾਂ ਕੁਝ ਪਤਾ ਲੱਗ ਪਾਇਆ ਕਿ ਐਗਜ਼ੈਕਟਲੀ ਉੱਥੇ ਵਾਪਰਿਆ ਕੀ ਹੈ? ਇਹ ਹੁਣ ਅੱਜ ਸ਼ਾਮ ਤੱਕ ਇਸ ਬਾਰੇ ਆ ਜਾਏਗੀ, ਕਿਉਂਕਿ ਅਸੀਂ ਤਾਂ ਹਾਲੇ ਆਪਣੇ ਤੌਰ ਤੇ ਉਹਨਾਂ ਨੂੰ ਚਿੱਠੀ ਪੱਤਰ ਹੀ ਭੇਜਿਆ ਵਾ, ਇਸ ਗੱਲ ਬਾਰੇ ਚਿੰਤਾ ਜ਼ਾਹਰ ਕੀਤੀ ਆ, ਤੇ ਹੁਣ ਦੇਖੋ ਸ਼ਾਮ ਤੱਕ ਕੀ ਮਾਮਲਾ ਆਉਂਦਾ। ਜੋ ਵੀ ਹੈ, ਪਿਛਲੇ ਸਮੇਂ ਦੇ ਵਿੱਚ ਜਿਵੇਂ ਉੱਥੋਂ ਇੱਕ ਗ੍ਰੰਥੀ ਸਿੰਘ ਸੀ, ਉਹਨਾਂ ਦੀ ਬੱਚੀ ਨੂੰ ਅਗਵਾ ਕਰ ਲਿਆ ਗਿਆ ਸੀ ਜਬਰੀ, ਉਸਦਾ ਇਸ਼ੂ ਬਹੁਤ ਵੱਡਾ ਭਖਿਆ ਸੀ। ਉਸ ਤੋਂ ਬਾਅਦ ਕਾਰਵਾਈ ਜ਼ਰੂਰ ਹੋਈ ਸੀ, ਪਰ ਅਸੀਂ ਇਸ ਮਾਮਲੇ ਜਿਹੜੀਆਂ ਨਿਤਦਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਬਣਦੀਆਂ ਤਾਂ ਸ਼੍ਰੋਮਣੀ ਕਮੇਟੀ ਕਾਫੀ ਫਿਕਰਮੰਦ ਆ, ਤੇ ਇਸ ਗੱਲ ਲਈ ਅਸੀਂ ਬੜੀ ਸਖ਼ਤੀ ਨਾਲ ਜਿਹੜਾ ਉਹਨਾਂ ਨਾਲ ਜਿਹੜੀ ਗੱਲ ਕਰ ਰਹੇ ਹਾਂ, ਤੋਂ ਭਾਰਤ ਸਰਕਾਰ ਦੇ ਦੁਆਰਾ ਵੀ ਕਰ ਰਹੇ ਹਾਂ, ਕਿਉਂਕਿ ਵਿਦੇਸ਼ ਮੰਤਰਾਲਿਆ ਇਸ ਉਹਨਾਂ ਦੇ ਜਿਹੜੇ ਰਾਜਦੂਤ ਆ ਉਹਨਾਂ ਨਾਲ ਗੱਲ ਕਰਕੇ, ਅੰਬੈਸਡਰ ਨਾਲ ਗੱਲ ਕਰਕੇ ਇਸ ਮਾਮਲੇ ਦੀ ਸਾਡੀ ਭਾਵਨਾ ਨੂੰ ਬਚਾਏਗਾ, ਪਰ ਸਿੱਧੇ ਤੌਰ ਤੇ ਵੀ ਅਸੀਂ ਆਪਣਾ ਜਿਹੜਾ ਚਾਰਾ ਕਰ ਸਕਦੇ ਸੀ ਉਹ ਕੀਤਾ। ਜੀ ਜੀ, ਸ਼ੁਕਰੀਆ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ SGPC ਨੇ ਭਾਰਤ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਪਾਕਿਸਤਾਨੀ ਸਰਕਾਰ ਨਾਲ ਗੱਲ ਕੀਤੀ ਜਾਵੇ ਕਿ ਉੱਥੇ ਸਿੱਖਾਂ ਦੀ ਸੁਰੱਖਿਆ ਯਕੀਨੀ ਹੋਵੇ, ਉੱਥੇ ਸਿੱਖ ਸੁਰੱਖਿਅਤ ਹੋਣ। ਅਜਿਹੀਆਂ ਘਟਨਾਵਾਂ ਵਾਰ ਵਾਰ ਵਾਪਰਦੀਆਂ ਨੇ ਲੇਕਿਨ ਕੋਈ ਕਾਰਵਾਈ ਨਹੀਂ ਹੁੰਦੀ। SGPC ਆਪਣੇ ਤੌਰ 'ਤੇ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਰ ਉੱਥੇ ਵਾਪਰਿਆ ਕੀ ਹੈ। ਨਨਕਾਣਾ ਸਾਹਿਬ ਪਾਕਿਸਤਾਨ ਦੀਆਂ ਤਸਵੀਰਾਂ ਨੇ ਜਿੱਥੇ ਦੋ ਸਿੱਖ ਭਰਾਵਾਂ ਦੇ ਕੇਸਾਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ BJP ਆਗੂ ਮਨਜਿੰਦਰ ਸਿੰਘ ਸਿਰਸਾ ਜੁੜੇ ਨੇ। ਸਿਰਸਾ ਜੀ, ਅਸੀਂ ਤਸਵੀਰਾਂ ਦਿਖਾ ਰਹੇ ਹਾਂ ਨਨਕਾਣਾ ਸਾਹਿਬ ਪਾਕਿਸਤਾਨ ਦੀਆਂ। SGPC ਨੇ ਵੀ ਇਸ ਮਾਮਲੇ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਰਾਬਤੇ ਦੇ ਜ਼ਰੀਏ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਐਗਜ਼ੈਕਟਲੀ ਕੀ ਵਾਪਰਿਆ ਉੱਥੇ, ਲੇਕਿਨ ਇਸ ਘਟਨਾ ਦੀ ਉਹਨਾਂ ਨੇ ਨਿੰਦਾ ਕੀਤੀ ਹੈ ਤੇ ਨਾਲ ਹੀ ਭਾਰਤ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਸਿੱਖਾਂ ਦੀ ਸੁਰੱਖਿਆ ਨੂੰ ਪਾਕਿਸਤਾਨ 'ਚ ਯਕੀਨੀ ਬਣਾਇਆ ਜਾਵੇ, ਪਾਕਿਸਤਾਨੀ ਸਰਕਾਰ ਨਾਲ ਗੱਲ ਕੀਤੀ ਜਾਵੇ। ਕੀ ਕੁਝ ਤੁਹਾਡੇ ਕੋਲ ਜਾਣਕਾਰੀ ਇਸ ਘਟਨਾ ਦੇ ਬਾਰੇ ਤੇ ਕੀ ਕੁਝ ਭਾਰਤ ਸਰਕਾਰ ਕਰ ਰਹੀ ਹੈ ਇਸ ਮਸਲੇ ਨੂੰ ਲੈ ਕੇ? ਕੋਈ ਘਟਨਾ 12 ਤਰੀਕ ਦੀ ਆ, 12 ਜਨਵਰੀ ਦੀ ਘਟਨਾ ਹੈ।
ਜੀ ਜਿਸ ਦੇ ਅੰਦਰ ਇਹ ਉੱਥੇ ਲੋਕਲ ਪਿੰਡ 'ਚ ਰਹਿੰਦੇ ਨੇ ਨਨਕਾਣਾ ਸਾਹਿਬ ਹੀ ਸ਼ਹਿਰ ਦੇ ਪਿੱਛੇ ਜਿੱਥੇ ਗੁਰੂ ਘਰ ਆ ਉੱਥੇ ਗੁਰਦੁਆਰਾ ਸਾਹਿਬ ਦੇ ਕੋਲੇ ਰਹਿੰਦੇ ਸੀ ਇਹਨਾਂ ਦੇ ਪਰਿਵਾਰ ਦੇ ਉੱਤੇ ਲੋਕਲ ਆਪਸ ਅੰਦਰ ਹੀ ਝਗੜਾ ਹੋਇਆ ਉਦੋਂ ਬਾਅਦ ਉਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨਾਲ ਕੁੱਟਮਾਰ ਵੀ ਕੀਤੀ ਉਸ ਤੋਂ ਬਾਅਦ ਇਹਨਾਂ ਦਾ ਮੁਕੱਦਮਾ ਨਹੀਂ ਦਰਜ ਹੋਣ ਦਿੰਦੇ ਸੀ ਇਹਨਾਂ ਨੇ ਬਹੁਤ ਐਫਰਟਸ ਕਰਕੇ ਉੱਥੇ ਮੁਕੱਦਮਾ ਦਰਜ ਕੀਤਾ ਇੱਥੇ ਮੈਂ ਜੁਆਇੰਟ ਜਿਹੜੇ ਨੇ ਸੈਕਟਰੀ ਗਵਰਨਮੈਂਟ ਆਫ ਇੰਡੀਆ ਜਿਹੜੇ ਦੇਖਦੇ ਨੇ ਪਾਕਿਸਤਾਨ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਉੱਥੇ ਹਾਈ ਕਮਿਸ਼ਨ ਨਾਲ ਗੱਲ ਕੀਤੀ ਤੇ ਐਫ ਆਈ ਆਰ ਲੌਜ ਹੋਈ ਲੇਕਿਨ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਵੀ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਲਟੀਆਂ ਧਮਕੀਆਂ ਦੇਣ ਲੱਗ ਪਏ ਕਿ ਅਸੀਂ ਤੁਹਾਡੇ ਪਰਿਵਾਰ ਨੂੰ ਚੁੱਕ ਕੇ ਲੈ ਜਾਵਾਂਗੇ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਅੰਦਰ ਧਾਰਾ ਸੀ 352 ਉਸਨੂੰ ਹਟਾਉਣ ਵਾਸਤੇ ਉਹਨਾਂ ਨੇ ਪ੍ਰੋਸੈਸ ਸ਼ੁਰੂ ਕਰਤਾ ਅਰੈਸਟ ਕੀਤਾ ਨਹੀਂ ਪਰ ਜਿਹੜੀ ਧਾਰਾ ਵੀ ਲੱਗੀ ਸੀ ਘਰ 'ਤੇ ਧੱਕਾ ਕਰਕੇ ਅੰਦਰ ਵੜਨ ਦੀ ਉਹ ਵੀ ਉਹਨਾਂ ਨੇ ਹਟਾਉਣ ਦੀ ਕੋਸ਼ਿਸ਼ ਕੀਤੀ ਜਿਸ ਨੂੰ ਲੈ ਕੇ ਪਰਿਵਾਰ ਨੂੰ ਬਹੁਤ ਉੱਥੇ ਮੇਰੀ ਲਗਾਤਾਰ ਉਹਨਾਂ ਨਾਲ ਗੱਲ ਹੋ ਰਹੀ ਆ ਲੇਕਿਨ ਉਹ ਪਰਿਵਾਰ ਇੰਨੀ ਦਹਿਸ਼ਤ ਅੰਦਰ ਆ ਕਿ ਸਾਡੇ ਕੋਲ ਕੋਈ ਵਿਕਲਪ ਨਹੀਂ ਸਾਨੂੰ ਇੰਨਾ ਧਮਕੀਆਂ ਦਿੰਦੇ ਨੇ ਕਿ ਤੁਹਾਡੇ ਪਰਿਵਾਰ ਨੂੰ ਚੁੱਕ ਕੇ ਲੈ ਜਾਵਾਂਗੇ ਔਰ ਚੁੱਕ ਕੇ ਲੈ ਵੀ ਜਾਣਗੇ ਤਾਂ ਅਸੀਂ ਕੁਛ ਨਹੀਂ ਕਰ ਸਕਾਂਗੇ ਇਹ ਹਾਲਾਤ ਸਾਡੇ ਇੱਥੇ ਇਸ ਵੇਲੇ ਇਹ ਨੇ ਤੇ ਭਾਰਤ ਦੇ ਵਿਦੇਸ਼ ਮੰਤਰੀ ਜੀ ਨੂੰ ਮੈਂ ਇਸ ਗੱਲ ਨੂੰ ਅਪਰਾਈਜ਼ ਕਰਾਇਆ ਸੀਗਾ ਹੁਣ ਦੇਖੋ ਇੱਕ ਸੀਮਾ ਤੱਕ ਹੀ ਅਸੀਂ ਉੱਥੇ ਕੁਛ ਕਰ ਸਕਦੇ ਹਾਂ ਲੇਕਿਨ ਇਹ ਲੋਕਲ ਉੱਥੋਂ ਦਾ ਮਸਲਾ ਜਿਹੜਾ ਹੈ ਉਹ ਤੁਸੀਂ ਸਮਝ ਸਕਦੇ ਜੇ ਦੂਜਾ ਮੁਲਕ ਆ ਸੀ ਤਾਂ ਆਪਣੀ ਆਵਾਜ਼ ਹੀ ਉਠਾ ਸਕਦੇ ਹੋ ਤੁਸੀਂ ਹੁਣ ਟੀਵੀ ਚੈਨਲ ਤੇ ਚਲਾ ਰਹੇ ਜੇ ਤੇ ਇਸਦੀ ਨਾਲ ਇੱਕ ਮੈਸੇਜ ਆਏਗਾ ਇਹੀ ਆਪਾਂ ਬੈਸਟ ਕਰ ਸਕਦੇ ਹਾਂ ਲੇਕਿਨ ਉਹ ਜਿਹੜੀਆਂ ਜਾਤੀਆਂ ਉੱਥੇ ਹੁੰਦੀਆਂ ਨੇ ਉਹਦੇ ਕੋਲ ਕੋਈ ਇੱਕ ਦਿਨ ਅਸੀਂ ਲੜ ਕੇ ਰੋਕ ਵੀ ਲੈਂਦੇ ਹਾਂ ਅਗਲੇ ਦਿਨ ਉਹਨਾਂ ਤੇ ਡਬਲ ਜਾਤੀ ਕਰਦੇ ਨੇ ਫਿਰ ਇਸ ਕਰਕੇ ਬੜੀ ਚੈਲੰਜਿੰਗ ਇਹ ਸਿਚੁਏਸ਼ਨ ਆ ਜਿਹਦੇ ਦੇ ਅੰਦਰ ਇਸ ਵੇਲੇ ਉਹ ਖੜੇ ਨੇ ਜੀ ਜੀ ਤੇ SDPC ਕਹਿ ਰਹੀ ਹੈ ਕਿ ਪਾਕਿਸਤਾਨੀ ਸਰਕਾਰ ਦੇ ਨਾਲ ਵੀ ਗੱਲ ਕੀਤੀ ਜਾਵੇ ਆਪਣੇ ਲੈਵਲ ਦੇ ਉੱਤੇ ਵੀ ਹੋਏ ਤੇ SDPC ਦਾ ਵੀ ਉਧਰ ਰਾਬਤਾ ਹੈ ਉਹ ਵੀ ਕੋਸ਼ਿਸ਼ ਕਰ ਰਹੇ ਨੇ ਪਤਾ ਲਗਾਉਣ ਦੀ ਪੂਰਾ ਮਾਮਲਾ ਨਾ ਪਏਗਾ ਕਿ ਤੁਸੀਂ ਬੋਲ ਰਹੇ ਜੀ ਉਹ ਪਤਾ ਲਾਉਣਾ ਕਦੋਂ ਉਹਨਾਂ ਨੇ 12 ਤਰੀਕ ਦਾ ਤੇ ਇਨਸੀਡੈਂਟ ਜੀ ਅੱਜ ਅਗਰ ਉਹ ਨੀਂਦ ਜੋ ਉੱਠੇ ਨੇ ਉਹਨਾਂ ਕਦੋਂ ਪਤਾ ਲਾਉਣਾ ਹੈ ਹਫ਼ਤਾ ਪਹਿਲਾਂ ਤਾਂ ਅਸੀਂ ਇੱਕ ਹਫ਼ਤੇ ਤੋਂ ਰੌਲਾ ਪਾਉਂਦੇ ਪਏ ਹਾਂ ਤੁਸੀਂ ਮੇਰੇ ਟਵਿੱਟਰ ਹੈਂਡਲ ਤੇ ਜਾ ਕੇ ਦੇਖੋ ਮੈਂ ਵਿਦੇਸ਼ ਮੰਤਰਾਲੇ ਨੂੰ ਦੇਖ ਕੇ ਗੱਲ ਕੀਤੀ ਮਿਲ ਕੇ ਆਇਆ ਹੁਣ ਜਾਗਦੇ ਇੰਨੀ ਲੇਟ ਆ ਜਦੋਂ ਤੱਕ ਸਾਰਾ ਕੁਝ ਖਤਮ ਹੋ ਜਾਂਦਾ ਉਦੋਂ ਜਾਗਦੇ ਨੇ ਤੇ ਮੈਨੂੰ ਅੱਛੀ ਗੱਲ ਆ ਚਲੋ ਉਹਨਾਂ ਨੇ ਸੰਗਿਆਨ ਲਿਆ ਹੈ ਪਰ ਉਹਨਾਂ ਨੂੰ ਜਲਦੀ ਲੈਣਾ ਚਾਹੀਦਾ ਚੀਜ਼ਾਂ ਦਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿਰਮੌਰ ਸੰਸਥਾ ਹੈ ਉਹਨਾਂ ਦੀ ਆਵਾਜ਼ ਬੜੀ ਬੁਲੰਦ ਆ ਉਹਨਾਂ ਦੀ ਆਵਾਜ਼ ਨੂੰ ਲੋਕ ਤਵੱਜੋ ਦਿੰਦੇ ਨੇ ਇਸ ਕਰਕੇ ਉਹਨਾਂ ਨੂੰ ਟਾਈਮਲੀ ਚੀਜ਼ਾਂ ਦੇ ਉੱਤੇ ਰਿਐਕਟ ਕਰਨਾ ਚਾਹੀਦਾ ਲੇਟ ਰਿਐਕਸ਼ਨ ਨਹੀਂ ਹੋਣਾ ਚਾਹੀਦਾ ਜੀ ਜੀ ਸ਼ੁਕਰੀਆ ਸਿਰਸਾ ਜੀ ਸਾਡੇ ਨਾਲ ਜੁੜਨ ਦੇ ਲਈ ਤਾਂ ਮਨਜਿੰਦਰ ਸਿਰਸਾ ਸਾਡੇ ਨਾਲ ਜੁੜੇ BJP ਦੇ ਆਗੂ ਉਹਨਾਂ ਦਾ ਕਹਿਣਾ ਹੈ ਕਿ 12 ਜਨਵਰੀ ਦਾ ਇਹ ਪੂਰਾ ਮਾਮਲਾ ਹੈ ਇਸ ਮਾਮਲੇ 'ਚ FIR ਦਰਜ ਹੋਈ ਹੈ ਲੇਕਿਨ ਕਾਰਵਾਈ ਕੋਈ ਨਹੀਂ ਹੋ ਰਹੀ ਇਹ ਤਸਵੀਰਾਂ ਨਨਕਾਣਾ ਸਾਹਿਬ ਪਾਕਿਸਤਾਨ ਦੀਆਂ ਨੇ ਜਿਸ ਨੂੰ ਲੈ ਕੇ SDPC ਨੇ ਵੀ ਸਵਾਲ ਚੁੱਕੇ ਨੇ ਤੇ ਭਾਰਤ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਪਾਕਿਸਤਾਨੀ ਸਰਕਾਰ ਨਾਲ ਗੱਲ ਕੀਤੀ ਜਾਵੇ ਤੇ ਪਾਕਿਸਤਾਨ 'ਚ ਸਿੱਖਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਗੁਰਦਾਸਪੁਰ ਤੋਂ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ ਜਿੱਥੇ ਇੱਕ ਸਕੂਲ ਬੱਸ ਤੇ ਹਮਲਾ ਕੀਤਾ ਗਿਆ ਹੈ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਬੱਸ ਤੇ ਦਾਤਰ ਨਾਲ ਹਮਲਾ ਕੀਤਾ ਗਿਆ ਗੁਰਦਾਸਪੁਰ ਦੇ ਪਿੰਡ ਹਰਚੋਵਾਲ ਦੀ ਇਹ ਘਟਨਾ ਹੈ ਬੱਸ ਦੇ ਥੱਲੇ ਕੁੱਤਾ ਆਉਣ ਤੋਂ ਇੱਕ ਸ਼ਖਸ ਭੜਕ ਗਿਆ ਤੇ ਉਸਨੇ ਬੱਚਿਆਂ ਨਾਲ ਭਰੀ ਬੱਸ ਦੇ ਉੱਤੇ ਹਮਲਾ ਕਰ ਦਿੱਤਾ ਬੱਸ ਦੇ ਅੰਦਰ ਬੱਚੇ ਰੋਂਦੇ ਰਹੇ ਪਰ ਸ਼ਖਸ ਨੂੰ ਤਰਸ ਨਹੀਂ ਆਇਆ ਗੁਰਦਾਸਪੁਰ ਦਾ ਇਹ ਪੂਰਾ ਮਾਮਲਾ ਹੈ ਇੱਕ ਵੱਡੀ ਖਬਰ ਗੁਰਦਾਸਪੁਰ ਤੋਂ ਜਿੱਥੇ ਪਿੰਡ ਹਰਚੋਵਾਲ ਵਿਖੇ ਇੱਕ ਸਕੂਲ ਬੱਸ ਥੱਲੇ ਅਚਾਨਕ ਪਾਲਤੂ ਕੁੱਤਾ ਆ ਗਿਆ ਤੇ ਕੁੱਤੇ ਦੀ ਮੌਤ ਹੋ ਗਈ ਤੇ ਗੁੱਸੇ ਜਾ ਕੇ ਕੁੱਤੇ ਦੇ ਮਾਲਕ ਨੇ ਆਪਣੇ ਸਾਥੀ ਸਮੇਤ ਸਕੂਲੀ ਬੱਚਿਆਂ ਦੇ ਨਾਲ ਭਰੀ ਬੱਸ ਤੇ ਹਮਲਾ ਕਰ ਦਿੱਤਾ ਇਹ ਹੰਗਾਮਾ ਪਿੰਡ ਹਰਚੋਵਾਲ ਗੁਰਦਾਸਪੁਰ ਦੀਆਂ ਤਸਵੀਰਾਂ ਨੇ ਬੱਚਿਆਂ ਦੇ ਰੋਣ ਦੀ ਆਵਾਜ਼ ਆ ਰਹੀ ਹੈ ਬੱਚੇ ਰੋ ਰਹੇ ਨੇ ਲੇਕਿਨ ਸ਼ਖਸ ਨੂੰ ਤਰਸ ਨਹੀਂ ਆਇਆ ਇਹ ਤਸਵੀਰਾਂ ਗੁਰਦਾਸਪੁਰ ਦੀਆਂ ਇੱਕ ਆ ਜਨਾਨੀ ਆ ਆਪ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ ਨਿਆਣੇ ਵੇਖ ਲਓ ਨਿੱਕੇ ਨਿੱਕੇ ਪੇਪਰ ਹੋਣੇ ਆ ਤੇ ਆ ਤਲਵਾਰਾਂ ਮਾਰ ਡੇ ਆ ਗਏ ਗੱਡੀ ਦੇ ਅੱਗੇ ਆ ਨਿੱਕੇ ਨਿੱਕੇ ਨਿਆਣੇ ਰੋਣ ਡੇ ਆ ਕੁੱਤੇ ਇੱਕਦਮ ਦੋ ਲੜਦੇ ਅੱਗੇ ਆਏ ਗੱਡੀ ਦੇ ਇੱਕਦਮ ਗੱਡੀ ਉੱਤੋਂ ਨਹੀਂ ਲੰਘੀ ਤੇ ਮਾਸਾ ਵੀ ਇਹਨਾਂ ਨੂੰ ਸ਼ਰਮ ਨਹੀਂ ਹੈਗੀ ਕੁੱਤੇ ਤੇ ਕਰਕੇ ਆਉਂਦੇ ਨਿਆਣੇ ਮਰ ਜਾਣ ਤੁਹਾਡੇ ਵੱਖਰੇ ਆ ਜਿਹੜਾ ਸੁਰਮੇ ਰਵੀ ਵਾਲਾ ਆ ਬੰਦੇ ਆਏ ਆ ਮਗਰ ਨਿਆਣੇ ਵਾਲੇ ਨੂੰ ਰੋਕਣ ਵਾਸਤੇ ਕੁੱਤੇ ਤਾਂ ਫਿਕਰੇ ਇਹਨਾਂ ਨੂੰ ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ ਸਾਨੂੰ ਨਿਆਣਾ ਦਾ ਨਹੀਂ ਸਾਡਾ 50,000 ਦਾ ਕੁੱਤਾ
ਨਾ ਰੋਕੋ ਤਾਂ ਕੋਈ ਨਹੀਂ ਗੁਰਦਾਸਪੁਰ ਦੀ ਘਟਨਾ ਹੈ ਜਿੱਥੇ ਪਿੰਡ ਹਰਚੋਵਾਲ ਨੇੜੇ ਇੱਕ ਸਕੂਲੀ ਬੱਸ ਨੂੰ ਰੋਕ ਕੇ ਹੰਗਾਮਾ ਕੀਤਾ ਗਿਆ ਹੈ। ਇੱਕ ਸ਼ਖਸ ਦਾ ਪਾਲਤੂ ਕੁੱਤਾ ਬੱਸ ਅੱਗੇ ਆ ਗਿਆ ਤੇ ਉਸਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ ਤੇ ਬੱਸ ਦੇ ਉੱਤੇ ਸਕੂਲੀ ਬੱਸ ਤੇ ਹਮਲਾ ਕੀਤਾ ਗਿਆ ਹੈ। ਛੋਟੇ ਛੋਟੇ ਬੱਚੇ ਸਕੂਲੀ ਬੱਸ 'ਚ ਸਵਾਰ ਨੇ, ਨਜ਼ਰ ਆ ਰਹੇ ਨੇ, ਬੱਚੇ ਰੋ ਰਹੇ ਨੇ, ਲੇਕਿਨ ਇਹ ਸ਼ਖਸ ਉਹਨਾਂ ਨੂੰ ਜਾਣ ਨਹੀਂ ਦੇ ਰਹੇ। ਉੱਥੋਂ ਸ਼ਰਮ ਨੀ ਹੈਗੀ ਕੁੱਤੇ ਤੇ ਕਰਕੇ ਆਂਦੇ ਨਿਆਣੇ ਮਰ ਜਾਣ ਤੁਹਾਡੇ ਵੱਖਰੇ। ਆਹ ਜਿਹੜਾ ਸੁਰਮੇ ਰਵੀ ਵਾਲਾ ਆਹ ਬੰਦੇ ਆਏ ਆ ਮਗਰ ਨਿਆਣੇ ਵਾਲੇ ਨੂੰ ਰੋਕਣ ਵਾਸਤੇ। ਕੁੱਤੇ ਦਾ ਫਿਕਰ ਇਹਨਾਂ ਨੂੰ, ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ, ਸਾਨੂੰ ਨਿਆਣਾ ਦਾ ਨੀ, ਸਾਡਾ 50,000 ਦਾ ਕੁੱਤਾ। ਨਾ ਰੋਕੋ ਤਾਂ ਕੋਈ ਨੀ ਇੱਕ ਆਹ ਜਨਾਨੀ ਆ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ। ਨਿਆਣੇ ਵੇਖ ਲਓ ਨਿੱਕੇ ਨਿੱਕੇ ਪੇਪਰ ਹੋਣੇ ਆ ਤੇ ਆ ਤਲਵਾਰਾਂ ਮਾਰ ਡੇ ਆ ਗਏ ਗੱਡੀ ਦੇ ਅੱਗੇ, ਆ ਨਿੱਕੇ ਨਿੱਕੇ ਨਿਆਣੇ ਰੋਣ ਡੇ ਆ। ਕੁੱਤੇ ਇੱਕਦਮ ਦੋ ਲੜਦੇ ਅੱਗੇ ਆਏ ਗੱਡੀ ਦੇ, ਇੱਕਦਮ ਗੱਡੀ ਉੱਤੋਂ ਨੀ ਲੰਘਦੀ ਤੇ ਮਾਸਾ ਵੀ ਇਹਨਾਂ ਨੂੰ ਸ਼ਰਮ ਨੀ ਹੈਗੀ ਕੁੱਤੇ ਤੇ ਕਰਕੇ ਆਉਂਦੇ ਨਿਆਣੇ ਮਰ ਜਾਣ ਤੁਹਾਡੇ ਵੱਖਰੇ। ਆਹ ਜਿਹੜਾ ਸੁਰਮੇ ਰਵੀ ਆ ਗੁਰਦਾਸਪੁਰ ਦਾ ਜਿੱਥੇ ਇੱਕ ਪਾਲਤੂ ਕੁੱਤਾ ਬੱਸ ਦੇ ਅੱਗੇ ਆ ਜਾਂਦਾ ਹੈ, ਕੁੱਤੇ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਕੁੱਤੇ ਦੇ ਮਾਲਕ ਦੇ ਵੱਲੋਂ ਸਕੂਲੀ ਬੱਸ ਤੇ ਹਮਲਾ ਕਰ ਦਿੱਤਾ ਜਾਂਦਾ। ਨਿੱਕੇ ਨਿੱਕੇ ਬੱਚੇ ਬੱਸ 'ਚ ਸਵਾਰ ਨੇ। ਬਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਜੁੜੇ ਨੇ। ਬਿਸ਼ੰਬਰ, ਪੂਰੀ ਜਾਣਕਾਰੀ ਇਸ ਮਾਮਲੇ ਦੇ ਬਾਰੇ, ਇਸ ਵੇਲੇ ਸਥਿਤੀ ਕੀ ਹੈ? ਜੋ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਇਹਨਾਂ ਲੋਕਾਂ ਦੇ ਵੱਲੋਂ ਸਕੂਲੀ ਬੱਸ ਨੂੰ ਰੋਕਿਆ ਗਿਆ, ਉੱਥੋਂ ਲੰਘਣ ਨਹੀਂ ਦੇ ਰਹੇ, ਪੂਰਾ ਮਾਮਲਾ ਕੀ ਹੈ? ਜਦੋਂ ਲੰਘ ਰਹੀ ਸੀ ਉਸ ਦਿਨ ਪਾਲਤੂ ਕੁੱਤਾ ਬੱਸ ਨੀਚੇ ਆ ਗਏ, ਜਿਹਦੇ ਕਰਦੇ ਜਿਹੜੇ ਬੱਸ ਕੁੱਤੇ ਦੇ ਮਾਲਕ ਹੈ ਉਹਨਾਂ ਨੇ ਬੱਸ ਵਾਲੇ ਡਰਾਈਵਰ ਨੂੰ ਘੇਰ ਲਿਆ ਔਰ ਬੱਸ ਦੇ ਜਿਹੜੇ ਡਰਾਈਵਰ ਦੀ ਉਸ ਮਾਲਕ ਪੜਾਈ ਕੀਤੀ ਸੀ। ਡੀਐਸਓ ਦੇ ਉਹਨਾਂ ਦੇ ਹੱਥ ਵਿੱਚ ਰਵਾਇਤੀ ਹਥਿਆਰ ਫੜੇ, ਉਹਦੇ ਛੋਟੇ ਛੋਟੇ ਬੱਚੇ ਬੱਸ ਵਿੱਚ ਖੜੇ ਰੋ ਰਹੇ ਨੇ, ਚੀਕਾਂ ਮਾਰ ਰਹੇ, ਲੇਕਿਨ ਉਹਨਾਂ ਨੂੰ ਕੋਈ ਤਰਸ ਨਹੀਂ ਆ ਰਿਹਾ, ਉਹ ਹੱਸਦੇ ਹੋਏ ਨਜ਼ਰ ਆ ਰਹੇ ਨੇ। ਡੀਐਸਓ ਦੇ ਕੁੱਤੇ ਦੀ ਜਾਨ ਤੁਸੀਂ ਦੇਖਦਾ ਵੀ ਬੱਚਿਆਂ ਨਾਲ ਜ਼ਿਆਦਾ ਕੀਮਤੀ, ਵੀ ਛੋਟੇ ਛੋਟੇ ਬੱਚੇ ਨੇ ਜੋ ਸਕੂਲ ਜਾਣੇ ਨੇ ਔਰ ਉਹ ਤਰਲੇ ਵੀ ਮਾਰ ਰਹੇ ਵੀ ਸਾਡਾ ਪੇਪਰ ਸਾਨੂੰ ਜਾਣ ਦਿਓ, ਲੇਕਿਨ ਉਹ ਜਿਹੜੇ ਕੁੱਤੇ ਦੇ ਮਾਲਕ ਨੇ ਉਹ ਆ ਕੇ ਮਤਲਬ ਬਾਕੀ ਹਥਿਆਰ ਵਗੈਰਾ ਲੈ ਕੇ ਆਏ ਨੇ ਤੇ ਡਰਾਈਵਰ ਦੀ ਮਾਲ ਪੜਾਈ ਕਰਦੇ ਨੇ ਤੇ ਉਸ ਤੋਂ ਬਾਅਦ ਉਹਨੂੰ ਗਾੜੀ ਬੱਸ ਨਹੀਂ ਜਾਵੇ, ਕਾਫੀ ਦੇਰ ਤੱਕ ਬੱਸ ਰੋਕੀ ਜਾਂਦੀ ਹੈ। ਫਿਰ ਸਾਰਾ ਮਾਮਲਾ ਹੈ ਸਕੂਲ ਧਿਆਨ ਚਾਹ, ਜਿਹੜੇ ਹੁਣ ਸਕੂਲ ਜਿਹੜੇ ਬੱਚਿਆਂ ਦੇ ਪਾਪੇ ਨੇ ਉਹਨਾਂ ਨੇ ਸਕੂਲ ਦੇ ਖਿਲਾਫ ਜਿਹੜੇ ਉਹਨਾਂ ਨੇ ਜਿਹਨਾਂ ਨੇ ਡਰਾਈਵਰ ਨੂੰ ਕੁੱਟਿਆ ਉਹਨਾਂ ਦੇ ਖਿਲਾਫ਼ ਸ਼ਿਕਾਇਤ ਕਰਦੀ ਆ ਔਰ ਪੁਲਿਸ ਦਾ ਵੀ ਕਹਿਣਾ ਵੀ ਜਲਦੀ ਹੀ ਇਹਨਾਂ ਦੇ ਖਿਲਾਫ਼ ਬਣਦੀ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹਾਂ। ਜੀ ਸ਼ੁਕਰੀਆ ਬਿਸ਼ੰਬਰ, ਪੂਰੀ ਜਾਣਕਾਰੀ ਦੇ ਲਈ। ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਸਕੂਲੀ ਬੱਸ ਰੋਕੀ ਹੈ ਜਿਸ ਦੇ ਉੱਤੇ ਹਮਲਾ ਵੀ ਕੀਤਾ ਗਿਆ ਹੈ, ਦਾਤਰ ਦੇ ਨਾਲ ਹਮਲਾ ਕੀਤਾ ਹੈ, ਤਸਵੀਰਾਂ ਨੇ, ਹੰਗਾਮਾ ਕੀਤਾ ਗਿਆ ਹੈ। ਛੋਟੇ ਛੋਟੇ ਬੱਚੇ ਇਸ ਸਕੂਲੀ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੀਆਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਬੱਚੇ ਰੋ ਰਹੇ ਨੇ, ਡਰੇ ਹੋਏ ਨੇ, ਲੇਕਿਨ ਬੱਸ ਨੂੰ ਉੱਥੋਂ ਕਾਫੀ ਦੇਰ ਤੱਕ ਜਾਣ ਨਹੀਂ ਦਿੱਤਾ ਗਿਆ। ਬੱਚਿਆਂ ਦੇ ਮਾਪੇ ਪਹੁੰਚੇ ਨੇ, ਫਿਰ ਇਹ ਮਾਮਲਾ ਥੋੜਾ ਸ਼ਾਂਤ ਹੋਇਆ, ਲੇਕਿਨ ਕਾਨੂੰਨੀ ਕਾਰਵਾਈ ਦੀ ਗੱਲ ਵੀ ਹੁਣ ਕਹੀ ਜਾ ਰਹੀ ਹੈ, ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ ਨਿਆਣੇ ਆਪ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ ਨਿਆਣੇ ਵੇਖ ਲਓ ਨਿੱਕੇ ਨਿੱਕੇ ਪੇਪਰ ਹੋਣੇ ਆ ਤੇ ਆ ਤਲਵਾਰਾਂ ਮਾਰ ਡੇ ਆ ਗਏ ਗੱਡੀ ਦੇ ਅੱਗੇ, ਆ ਨਿੱਕੇ ਨਿੱਕੇ ਨਿਆਣੇ ਰੋਣ ਡੇ ਆ। ਕੁੱਤੇ ਇੱਕਦਮ ਦੋ ਲੜਦੇ ਅੱਗੇ ਆਏ ਗੱਡੀ ਦੇ, ਇੱਕਦਮ ਗੱਡੀ ਉੱਤੋਂ ਨੀ ਲੰਘਦੀ ਤੇ ਮਾਸਾ ਵੀ ਇਹਨਾਂ ਨੂੰ ਸ਼ਰਮ ਨੀ ਹੈਗੀ ਕੁੱਤੇ ਤੇ ਕਰਕੇ ਆਉਂਦੇ ਨਿਆਣੇ ਮਰ ਜਾਣ ਤੁਹਾਡੇ ਵੱਖਰੇ। ਆਹ ਜਿਹੜਾ ਸੁਰਮੇ ਰਵੀ ਵਾਲਾ ਆਹ ਬੰਦੇ ਆਏ ਆ ਮਗਰ ਨਿਆਣੇ ਵਾਲੇ ਨੂੰ ਰੋਕਣ ਵਾਸਤੇ। ਕੁੱਤੇ ਦਾ ਫਿਕਰ ਇਹਨਾਂ ਨੂੰ, ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ, ਸਾਨੂੰ ਨਿਆਣਾ ਦਾ ਨੀ, ਸਾਡਾ 50,000 ਦਾ ਕੁੱਤਾ। ਨਾ ਰੋਕੋ ਤਾਂ ਕੋਈ ਨੀ
एक आ जनानी है आप कुत्ता थले आ गया ते आ गए सारे ने गड्डी घेर लिया न्याणे वेख लो निके निके पेपर होने आ ते आ तलवारां मार दे आ गए गड्डी दे अगे आ निके निके न्याणे रोण दे आ कुत्ते एकदम दो लड़दे अगे आए गड्डी दे एकदम गड्डी उत्तों नहीं लंघी ते मासा भी इन्हां नूं शर्म नहीं हैगी कुत्ते ते करके आंदे न्याणे मर जाण तुहाडे वखरे पूरा मामला है गुरदासपुर का हरचोवाल पिंड दे नेड़े जिथे जो वीडियो दे विच शख्स कह रहा है कि दो कुत्ते लड़दे हुए बस दे अगे आ जांदे ने ते बस उन्हां दे उत्ते चढ़ जांदी है कुत्ते दी मौत हो गई है जिस तों बाद कुत्ते दे मालिक दे वल्लों स्कूली बस नूं रोकिया जांदा बस ते हमला कीता जांदा निक्के निक्के बच्चे बस च सवार ने बच्चे रो रहे ने लेकिन वो स्कूल बस दा राह नहीं छड्डदे जिस तों बाद बच्चों दे मापे उत्थे पहुंचदे ने ते किसे तरह राह खुलवाउंदे ने आप कुत्ता थले आ गया ते आ गए सारे ने गड्डी घेर लिया न्याणे वेख